ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਯੂ ਹੈਵ ਟੂ ਸ਼ੋ ਐਂਡ ਡੈਮੋਨਸਟ੍ਰੇਟ ਦੈਟ ਯੋਰ ਬਿਜ਼ਨਸ ਇਜ਼ ਔਨ ਦ ਬ੍ਰਿੰਕ ਆਫ ਬੀਇੰਗ ਐਸਟੈਬਲਿਸ਼ਡ। ਦਾ ਮਤਲਬ ਹੈ ਤੁਸੀਂ ਪੂਰੀ ਤਿਆਰੀ ਖਿੱਚੀ ਹੋਈ ਹੈ ਉਸ ਚੀਜ਼ ਦੀ, ਕਿ ਜਿਵੇਂ ਤੁਹਾਨੂੰ E2 ਮਿਲਦਾ ਆ ਨਾਲ ਦੀ ਨਾਲ ਤੁਸੀਂ ਬਿਜ਼ਨਸ ਸਟਾਰਟ ਕਰ ਸਕਦੇ ਹੋ। ਟਰੱਕਾਂ ਵਾਲੇ ਭਾਈ ਸੋਚਦੇ ਨੇ ਕਿ ਹੁਣ ਵੀ ਤਾਂ ਅਸੀਂ ਟਰੱਕ ਚਲਾ ਕੇ US ਜਾਂਦੇ ਹਾਂ, ਫਿਰ ਅਸੀਂ ਟਰੱਕ ਚਲਾ ਕੇ ਕੈਨੇਡਾ ਆ ਜਾ ਕਰਾਂਗੇ, ਰਿਹਾ ਕਰਾਂਗੇ ਉੱਥੇ ਮਰਜ਼ੀ ਰਹਿਣ। ਦੇ ਕੈਨ ਲਿਵ ਬੋਥ ਵੇਜ਼, ਇੱਥੇ ਰਹਿ ਸਕਦੇ ਉੱਥੇ ਵੀ ਰਹਿ ਸਕਦੇ, ਬਟ ਦੇ ਵਿਲ ਹੈਵ ਏ ਕਾਰਪੋਰੇਸ਼ਨ being operated in United States as well, doubling their income. ਗੁੱਡ ਮਾਰਨਿੰਗ ਟੋਰਾਂਟੋ, ਤੁਸੀਂ ਸੁਣ ਰਹੇ ਹੋ ਜੀ, ਅਤੇ 10:36 ਹੋ ਗਏ ਨੇ। ਅਤੇ ਇੱਕ ਰੁਝਾਨ ਜੋ ਪਿਛਲੇ ਦਿਨਾਂ 'ਚ ਅਸੀਂ ਦੇਖ ਰਹੇ ਹਾਂ ਕੈਨੇਡਾ 'ਚ ਕਾਫੀ ਜ਼ੋਰ ਪਕੜ ਰਿਹਾ ਹੈ। ਕਾਫੀ ਲੋਕ ਨੇ ਜਿਨ੍ਹਾਂ ਦਾ ਇੰਟਰਸਟ US ਮੂਵ ਕਰਨ ਵੱਲ ਬਣ ਰਿਹਾ ਅਤੇ ਜਾ ਰਹੇ ਨੇ। ਜੋ ਲੋਕ ਇਮੀਗ੍ਰੇਸ਼ਨ ਨਾਲ ਜੁੜੇ ਨੇ ਉਹ ਸਾਨੂੰ ਦੱਸਦੇ ਨੇ ਕਿ ਕਾਫੀ ਵੱਡੀ ਗਿਣਤੀ 'ਚ ਲੋਕ ਹੁਣ US ਜਾ ਰਹੇ ਨੇ, ਜਾਣ ਬਾਰੇ ਸੋਚ ਰਹੇ ਨੇ, ਜਾਣ ਦੇ ਜਿਹੜੇ ਉਹਨਾਂ ਦੇ ਪਲਾਨਸ ਨੇ ਉਹਨਾਂ 'ਤੇ ਕੰਮ ਕਰ ਰਹੇ ਨੇ। ਸੋ ਇਸ ਰੁਝਾਨ ਬਾਰੇ ਗੱਲ ਕਰਾਂਗੇ, ਅਤੇ ਨਾਲੇ ਅਸਲ ਦੇ 'ਚ ਫਿਰ ਮੌਕੇ ਕਿਹੜੇ ਨੇ, ਕਿਸ ਤਰੀਕੇ ਨਾਲ US ਜਾਇਆ ਜਾ ਸਕਦਾ। ਜਿਹੜੇ ਇਹਦੇ ਬਾਰੇ ਵਿਚਾਰ ਕਰ ਰਹੇ ਨੇ, ਕਈ ਵਾਰ ਸਾਡੇ ਕੋਲ ਵੀ ਇੱਥੇ ਸਵਾਲ ਆਉਂਦੇ ਨੇ ਕਿ ਅਸੀਂ ਵੀ ਇਸ ਤਰ੍ਹਾਂ ਸੋਚ ਰਹੇ ਹਾਂ, ਅਤੇ ਕੈਨੇਡਾ ਦਾ ਭਾਵੇਂ ਇਹਦੇ 'ਚ ਲੋਸ ਹੈ, ਅਤੇ ਕੈਨੇਡਾ ਦੀ ਲੀਡਰਸ਼ਿਪ ਲਈ ਇਹ ਭਾਵੇਂ ਨਮੋਸ਼ੀ ਵਾਲੀ ਵੀ ਗੱਲ ਹੋਏਗੀ, ਪਰ ਜਿਹੜੀ ਰਿਐਲਿਟੀ ਹੈ ਅਸੀਂ ਉਸ ਤੋਂ ਅੱਖਾਂ ਨਹੀਂ ਬੰਦ ਕਰ ਸਕਦੇ। ਅੱਜ ਅਸੀਂ ਇਹਦੇ ਬਾਰੇ ਗੱਲਬਾਤ ਕਰਨੀ ਹੈ ਕਿ ਕੀ ਰੁਝਾਨ ਹੈ ਅਤੇ ਕੀ ਮੌਕੇ ਨੇ, ਕਿਹਨਾਂ ਸਟਰੀਮ ਦੇ ਵਿੱਚ ਕਿਹਨਾਂ ਤਰੀਕਿਆਂ ਨਾਲ ਲੋਕ ਇੱਥੋਂ ਕੈਨੇਡੀਅਨ, ਖਾਸ ਕਰਕੇ ਜਦੋਂ ਅਸੀਂ ਆਪਣੀ ਕਮਿਊਨਿਟੀ ਦੀ ਗੱਲ ਕਰਾਂਗੇ ਤਾਂ ਉਹ US ਜਾ ਰਹੇ ਨੇ। ਸੋ ਇਸ ਗੱਲਬਾਤ ਵਾਸਤੇ ਅਸੀਂ ਬੇਨਤੀ ਕੀਤੀ, ਸਾਡੇ ਨਾਲ WWIC ਜਿਹੜੀ ਕਿ ਸਾਡੀਆਂ ਸਭ ਤੋਂ ਪੁਰਾਣੀਆਂ ਅਤੇ ਦੁਨੀਆ ਦੀ ਸਭ ਤੋਂ ਵੱਡੀਆਂ ਇਮੀਗ੍ਰੇਸ਼ਨ ਕੰਪਨੀ ਸ਼ਾਮਲ ਹੈ। ਉਸ ਕੰਪਨੀ ਦੀ ਤਰਫ ਤੋਂ ਬਹੁਤ ਹੀ ਸੀਨੀਅਰ ਇਮੀਗ੍ਰੇਸ਼ਨ ਕੰਸਲਟੈਂਟ ਪਰਮਿੰਦਰ ਸਿੰਘ ਸੰਧੂ ਨੇ। ਸੰਧੂ ਸਾਹਿਬ, ਬਹੁਤ ਬਹੁਤ ਤੁਹਾਡਾ ਸਵਾਗਤ। ਬਹੁਤ ਬਹੁਤ ਸ਼ੁਕਰੀਆ ਜੀ ਫॉर ਹੈਵਿੰਗ ਮੀ ਔਨ ਯੋਰ ਰੇਡੀਓ ਪ੍ਰੋਗਰਾਮ। ਇਟ ਇਜ਼ ਸੱਚ ਐਨ ਆਨਰ ਐਂਡ ਏ ਪ੍ਰਿਵਿਲੇਜ। ਅਤੇ ਸਾਰੇ ਜਿਹੜੇ ਤੁਹਾਡੇ ਲਿਸਨਰਸ ਨੇ ਉਹਨਾਂ ਨੂੰ ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ। ਅਤੇ ਤੁਸੀਂ ਖੁਦ ਆਪਣੇ ਪ੍ਰੋਫੈਸ਼ਨ 'ਚੋਂ ਦੇਖ ਰਹੇ ਹੋਵੋਗੇ ਇਹ ਟਰੈਂਡ ਪਿਛਲੇ ਕਦੋਂ ਕੁ ਤੋਂ ਤੁਸੀਂ ਦੇਖ ਰਹੇ ਹੋ? ਆਪਣੀ ਕਮਿਊਨਿਟੀ ਦੀ ਜੇ ਗੱਲ ਕਰੀਏ ਜ਼ਿਆਦਾ ਤੇਜ਼ ਹੋਇਆ? ਦੇਖੋ ਜੀ, ਇਸ ਤਰ੍ਹਾਂ ਆ ਸ਼ਮੀਲ ਜੀ, ਬੇਸਿਕਲੀ ਇਮੀਗ੍ਰੇਸ਼ਨ ਇਜ਼ ਸਮਥਿੰਗ ਦੈਟ ਇਜ਼ ਏ ਨੈਵਰ ਐਂਡਿੰਗ ਪ੍ਰੋਸੈਸ। ਠੀਕ ਹੈ। ਸੋ ਆਪਾਂ ਜਿਹੜੇ ਵੀ ਕੰਟਰੀਜ਼ ਅਰਾਊਂਡ ਦਾ ਵਰਲਡ ਦੇਖਦੇ ਹਾਂ, ਪੀਪਲ ਹੈਵ ਆਲਵੇਜ਼ ਬੀਨ ਸਿੰਸ ਟਾਈਮ ਮੈਮੋਰੀਅਲ ਬੀਨ ਔਨ ਮੂਵ ਟੂ ਗ੍ਰੀਨਰ ਪੈਸਚਰਸ ਫॉर better quality of life, for better standards of living. So this is something that is an inevitable and indefinite process. So ਚੱਲੀ ਜਾਣਾ ਉਹ। ਸੋ ਆਪਣੀ ਕਮਿਊਨਿਟੀ ਦੇ ਵਿੱਚੋਂ ਬਹੁਤ ਦੇਰ ਤੋਂ ਇਹ ਪ੍ਰੋਸੈਸ ਚੱਲ ਰਿਹਾ US ਤੋਂ, ਐਂਡ ਵਾਈਸ ਵਰਸਾ। ਪਰ ਕੁਛ ਤੁਸੀਂ ਇਹ ਵੀ ਦੇਖਿਆ ਕਿ ਹੁਣ ਕੁਛ ਸਮੇਂ ਤੋਂ ਥੋੜ੍ਹਾ ਜਿਹਾ ਇਹ ਵਧਿਆ? ਬਹੁਤ ਵਧੀਆ, ਬਹੁਤ ਵਧੀਆ। ਖਾਸ ਕਰਕੇ ਮੈਂ ਇਹਦੇ ਵਿੱਚ ਜਿਹੜੀ ਚੀਜ਼ ਦੇਖੀ ਹੈ ਉਹ ਟਰੱਕਿੰਗ ਇੰਡਸਟਰੀ ਦੇ ਵਿੱਚ ਬਹੁਤ ਜ਼ਿਆਦਾ ਇਹ ਦੇਰ ਹੈਜ਼ ਬੀਨ ਐਨ ਇਨਕਰੀਮੈਂਟ, ਬਿਕਾਜ਼ ਜਿਹੜੇ ਵੀ ਇੰਡੀਵਿਜੂਅਲਸ ਕਿ ਤਾਂ ਓਨਰ ਆਪਰੇਟਰਸ ਨੇ ਜਿਵੇਂ ਟਰੱਕਿੰਗ ਦੇ ਵਿੱਚ, ਜਾਂ ਟਰੱਕਿੰਗ ਕੰਪਨੀਜ਼ ਨੇ, ਦੇ ਆਰ ਆਲਰੇਡੀ ਡੂਇੰਗ ਬਿਜ਼ਨਸ ਇਨ ਯੂਨਾਈਟਿਡ ਸਟੇਟਸ ਬਾਏ ਹੈਵਿੰਗ ਫਰੇਟਸ ਜਿਹੜੇ ਬੈਕ ਐਂਡ ਫੋਰਥ ਬਾਰਡਰਸ ਦੇ ਵਿੱਚ ਜਿਹੜੇ ਚੱਲਦੇ ਆ। ਪਰ now what we have seen is that there is an increasing trend of ਜਿਹੜੇ ਇੱਥੇ ਜਿਹੜੇ ਟਰੱਕਿੰਗ ਓਨਰਸ ਨੇ ਐਜ਼ ਵੈਲ ਐਜ਼ ਜਿਹੜੇ ਓਨਰ ਆਪਰੇਟਰਸ ਵੀ ਨੇ, they want to set up a business in United States. ਇਹ ਚਾਹੇ ਉਹ ਗ੍ਰੀਨ ਕਾਰਡ ਲੈਣਾ ਚਾਹੁੰਦੇ ਚਾਹੇ ਨਹੀਂ ਲੈਣਾ ਚਾਹੁੰਦੇ, but they certainly do not want to miss out on such a huge economical benefit ਜਿਹੜਾ ਉਹਨਾਂ ਨੂੰ ਮਿਲ ਸਕਦਾ ਹੈ by having a business established in United States, by registering a business E2 ਵੀਜ਼ਾ ਕੈਟੇਗਰੀ ਦੇ ਵਿੱਚ। ਸਾਡੇ ਕੋਲ ਬਹੁਤ ਨੇ ਇੱਦਾਂ ਦੇ, and from other areas of businesses as well, not just from trucking but there are other areas, and individually ਵੀ, ਕਿ ਜ਼ਰੂਰੀ ਨਹੀਂ ਹੈ ਕੋਈ ਬਿਜ਼ਨਸ ਓਨਰ ਹੀ ਹੋਵੇ, ਕੋਈ ਵੀ ਇੰਡੀਵਿਜੂਅਲ ਜਿਹੜਾ ਬਿਜ਼ਨਸ ਕਰਨਾ ਚਾਹੁੰਦਾ, ਜਿਹੜਾ ਕੈਨੇਡੀਅਨ ਸਿਟੀਜ਼ਨ ਹੈ, ਉਹਨੂੰ ਪ੍ਰੋਵੀਜ਼ਨਸ ਹੈਗੇ ਨੇ ਜਿਹੜੇ। ਅੱਛਾ, ਵੈਸੇ ਜਿਹੜੇ ਹੁਣ ਇੱਥੋਂ ਜਾ ਰਹੇ ਨੇ ਲੋਕ ਕਿਹਨਾਂ ਸਟਰੀਮਸ ਜਾਂਦੇ ਨੇ, ਕੀ ਚੈਨਲਸ ਨੇ ਜਿਨ੍ਹਾਂ ਨਾਲ US ਜਾਇਆ ਜਾ ਸਕਦਾ? ਬੇਸਿਕਲੀ ਟੂ ਸਮ ਇਟ ਅਪ, ਮੈਂ ਇਹਨੂੰ ਸਮ ਅਪ ਕਰ ਦਿੰਦਾ। ਕਈ ਤਾਂ ਜਿਹੜੇ ਇੰਟਰਸਟਡ ਨੇ ਸਿੱਧਾ ਗ੍ਰੀਨ ਕਾਰਡ ਲਈ, ਓਕੇ, ਉਹਨਾਂ ਲਈ ਜਿਹੜਾ ਬੈਸਟ ਰਾਊਟ ਹੈ ਦੈਟ ਇਜ਼ EB5 ਪ੍ਰੋਗਰਾਮ ਆਫ ਕੈਨੇਡਾ, employment based fifth preferential pathway. Okay. It is based on an investment about of $800,000, $8 ਲੱਖ ਦੀ ਇਨਵੈਸਟਮੈਂਟ। 8 ਲੱਖ ਦੀ ਇਨਵੈਸਟਮੈਂਟ ਨਾਲ ਇਹ ਚੱਲਦਾ? ਦੈਟਸ ਕਰੈਕਟ। ਉਹ ਜਦੋਂ ਇਨਵੈਸਟ ਕਰਦੇ ਆ ਸਰਟਨ ਈਅਰਸ ਲਈ ਉਹ ਅਮਾਊਂਟ ਲੌਕਡ ਇਨ ਰਹਿੰਦਾ, ਉਸ ਤੋਂ ਬਾਅਦ ਉਹਨਾਂ ਨੂੰ ਉਹ ਅਮਾਊਂਟ ਵਾਪਸ ਮਿਲ ਜਾਂਦਾ, ਉਹਨਾਂ ਨੂੰ ਉਹਦੇ ਐਕਸਚੇਂਜ ਦੇ ਵਿੱਚ ਗ੍ਰੀਨ ਕਾਰਡ ਮਿਲ ਜਾਂਦਾ। ਓਕੇ। ਐਂਡ ਇਫ ਦੈਟ ਇਨਵੈਸਟਮੈਂਟ ਇਜ਼ ਗੋਇੰਗ ਟੂ ਸਰਟਨ ਟਾਈਪ ਆਫ ਰੂਰਲ ਏਰੀਆਜ਼ ਨੇ, ਕਈ ਜਿੱਥੇ ਪਾਪੂਲੇਸ਼ਨ ਜਿਹੜੀ ਆਬਾਦੀ ਹੈ ਜਿਹੜੀ 20,000 ਤੋਂ ਥੱਲੇ ਹੈ, ਤੇ 3 ਤੋਂ 6 ਮਹੀਨਿਆਂ ਦੇ ਵਿੱਚ ਵੀ ਅਸੀਂ ਪ੍ਰੋਸੈਸ ਕੀਤੇ ਨੇ ਗ੍ਰੀਨ ਕਾਰਡਸ। ਐਟ ਦ ਮੋਸਟ ਜੇ ਹਾਈ ਅਨਐਮਪਲੋਇਮੈਂਟ ਏਰੀਆ ਦੇ ਵਿੱਚ ਜਾ ਕੇ ਜਿਹੜੀ ਇਨਵੈਸਟਮੈਂਟ ਜੇ ਜਾ ਰਹੀ ਹੈ, ਦੈਨ ਇਟ ਇਜ਼ ਅਬਾਊਟ 1 ਸਾਲ ਤੋਂ 1.5 ਸਾਲ ਮੈਕਸੀਮਮ ਦੇ ਵਿੱਚ ਗ੍ਰੀਨ ਕਾਰਡ ਮਿਲ ਜਾਏ। ਇਹ ਤਾਂ ਇੱਕ ਤਰੀਕਾ ਹੋ ਗਿਆ।
ਦੈਨ ਇਜ਼ ਜਿਹੜੇ ਇੰਡੀਵਿਜੂਅਲਸ ਬਿਜ਼ਨਸ ਕਰਨਾ ਚਾਹੁੰਦੇ ਯੂਨਾਈਟਿਡ ਸਟੇਟਸ ਦੇ ਵਿੱਚ, ਦੇਰ ਇਜ਼ ਸਮਥਿੰਗ ਕਾਲਡ a treaty investor visa. And likewise, there is a treaty trader visa. ਜਿਹੜਾ word treaty ਹੈ, it is derived from ਜਿਹੜੇ ਯੂਨਾਈਟਿਡ ਸਟੇਟਸ ਨੇ ਕਿਸੇ ਵੀ ਕੰਟਰੀ ਦੇ ਨਾਲ ਜਦੋਂ ਕੋਈ ਅਗਰੀਮੈਂਟ with respect to ਕਾਮਰਸ ਐਂਡ ਨੈਵੀਗੇਸ਼ਨ ਉਹਨੂੰ ਕਹਿੰਦੇ ਆ ਸਪੈਸੀਫਿਕਲੀ, ਜੇ ਉਹ ਸਾਈਨ ਕੀਤਾ ਆ ਅਤੇ ਉਹਨਾਂ ਕੰਟਰੀਜ਼ ਦੇ ਜਿਹੜੇ ਸਿਟੀਜ਼ਨਸ ਨੇ ਉਹਨਾਂ ਨੂੰ ਸਰਟਨ ਪ੍ਰਿਵਿਲੇਜਸ, ਉਹਨਾਂ ਨੂੰ ਸਰਟਨ ਟਾਈਪ ਦੀਆਂ ਸਹੂਲਤਾਂ, ਸਰਟਨ ਟਾਈਪਸ ਆਫ ਲੀਨੀਅੰਸੀਜ਼ ਐਕਸਰਸਾਈਜ਼ ਕੀਤੀਆਂ ਜਾਂਦੀਆਂ ਨੇ ਉਹਨਾਂ ਨੂੰ ਵੀਜ਼ਾ ਗ੍ਰਾਂਟ ਕਰਨ ਲਈ। ਸੋ ਕੈਨੇਡਾ ਕਿਵੇਂ ਬਾਏ ਵਰਚੂ ਆਫ ਨਾਰਥ ਅਮਰੀਕਨ ਫ੍ਰੀ ਟ੍ਰੇਡ ਅਗਰੀਮੈਂਟ ਜਿਹੜਾ ਪਹਿਲਾਂ ਸੀ ਅਤੇ ਫੋਲੋਇੰਗ ਨਾਰਥ ਅਮਰੀਕਨ ਫ੍ਰੀ ਟ੍ਰੇਡ ਅਗਰੀਮੈਂਟ ਜਿਹੜਾ ਇਨ ਪਲੇਸ ਨਾਓ ਹੈ, ਦੈਟ ਇਜ਼ US ਮੈਕਸੀਕੋ ਕੈਨੇਡਾ ਅਕੋਰਡ। ਜਿਹੜਾ ਅਗਰੀਮੈਂਟ ਹੈ ਉਹਦੇ ਤਹਿਤ ਜਿਹੜੇ ਕੈਨੇਡੀਅਨ ਸਿਟੀਜ਼ਨਸ ਨੇ ਉਹ ਟ੍ਰੀਟੀ ਟ੍ਰੇਡਰ, ਟ੍ਰੀਟੀ ਇਨਵੈਸਟਰ ਕੈਟੇਗਰੀ ਦੇ ਬੜੀ ਹੀ ਜਿਹੜੀ ਹੈ ਜਿਸ ਤਰੀਕੇ ਸਿਰ ਜਿਹੜਾ ਉਹ ਪ੍ਰੈਜ਼ੈਂਟ ਕਰਦੇ ਆ ਕੇਸਿਸ ਉਹਨਾਂ ਨੂੰ ਮਿਲ ਜਾਂਦੇ 5 ਸਾਲ ਦੀ ਡਿਊਰੇਸ਼ਨ 'ਤੇ। ਅਤੇ ਇਸੇ ਤਰੀਕੇ ਨਾਲ ਇੱਕ ਹੋਰ ਕੈਟੇਗਰੀ ਹੈ L1 ਕੈਟੇਗਰੀ, ਵਿਚ ਇਜ਼ ਫॉर ਇੰਟਰਾ ਕੰਪਨੀ ਟਰਾਂਸਫਰਸ। ਦਿਸ ਇਜ਼ ਫॉर ਮੋਰ ਆਫ ਲਾਈਕ ਜਿਹੜੀ ਕਾਰਪੋਰੇਟ ਬੇਸਡ ਜਿਹੜੇ ਸਟਰਕਚਰ ਦੇ ਵਿੱਚ ਜਿਹੜੇ ਆਪਰੇਟ ਕਰਦੇ ਆ ਅਤੇ ਉਹਨਾਂ ਨੇ ਜੇ ਆਪਣੀ ਸਬਸਿਡਰੀ, ਅਫੀਲੀਏਟ ਜਾਂ ਉਹਨਾਂ ਨੇ ਆਪਣਾ ਕੋਈ ਐਸੋਸੀਏਟ ਕੰਪਨੀ ਜੇ ਉੱਥੇ US ਦੇ ਵਿੱਚ ਸੈਟਅਪ ਕਰਨੀ ਹੈ। ਸੋ ਦੇਰ ਆਰ ਵੇਰੀਅਸ ਪ੍ਰੋਵੀਜ਼ਨਸ, ਇਹ ਕੁਛ ਨੇ ਜਿਹੜੇ ਮੇਨਲੀ ਨੇ। ਹਾਂਜੀ। ਅਤੇ ਇਹਦੇ 'ਚ ਜਿਹੜੇ ਹੁਣ ਕਿਉਂਕਿ ਜਦੋਂ ਅਸੀਂ ਦੇਖਦੇ ਹਾਂ ਆਪਣੇ ਕਮਿਊਨਿਟੀ 'ਚ ਅਤੇ ਤਕਰੀਬਨ ਹਰੇਕ ਹੀ ਟਰਾਈ ਕਰ ਰਿਹਾ, ਅਤੇ ਇਹਦੇ 'ਚ ਕੁਛ ਸਰਟਨ ਪ੍ਰੋਫੈਸ਼ਨਲ ਕੈਟਾਗੋਰੀਜ਼ ਨੇ ਜਿਨ੍ਹਾਂ ਦਾ ਕੰਮ ਆਸਾਨ ਹੋ ਸਕਦਾ। ਪ੍ਰੋਫੈਸ਼ਨਲ ਜਿਹੜੀਆਂ ਕੈਟਾਗਰੀਜ਼ ਨੇ ਉਹ TN ਵੀਜ਼as ਦੇ ਥੱਲੇ ਆ ਜਾਂਦੀਆਂ। ਦੈਟ ਇਜ਼ ਇਫ ਯੂ ਆਰ ਲੁਕਿੰਗ ਫॉर ਐਨ ਇੰਪਲੋਇਮੈਂਟ, ਜੇ ਤੁਸੀਂ ਕੰਮ ਕਰਨਾ ਉੱਥੇ ਜਾ ਕੇ ਅਤੇ ਤੁਹਾਡੇ ਕੋਲ US ਇੰਪਲੋਇਰ ਤੋਂ ਕਿਸੇ ਤੋਂ ਜੋਬ ਆਫਰ ਹੈਗੀ ਹੈ ਅਤੇ ਤੁਸੀਂ ਜੇ ਸਰਟਨ ਆਕਿਊਪੇਸ਼ਨਸ ਦੇ ਵਿੱਚ ਕੁਆਲੀਫਾਈਡ ਹੋ, ਤੁਹਾਡੇ ਕੋਲ ਡਿਗਰੀ ਹੈ ਉਸ ਆਕਿਊਪੇਸ਼ਨ ਦੇ ਵਿੱਚ, ਜਾਂ ਤੁਹਾਡੇ ਕੋਲ ਸਰਟਨ ਜਿਹੜੀ ਕੁਆਲੀਫਿਕੇਸ਼ਨਸ ਨੇ ਜਿਹੜੀਆਂ ਕਿ ਵਿਚ ਆਰ ਰਿਕੁਆਇਰਡ ਐਜ਼ ਪਰ the US ਸਟੈਂਡਰਡ, ਜੇ ਤੁਹਾਡੇ ਕੋਲ ਹੈਗੀਆਂ ਨੇ ਅਤੇ TN ਵੀਜ਼ਾ ਇਜ਼ ਦਾ ਈਜ਼ੀਐਸਟ ਵੇ ਆਫ ਗੋਇੰਗ ਦੇਅਰ। ਤਾਂ ਇਸ ਤੋਂ ਇਲਾਵਾ ਜਿਹੜੀ ਦੂਜੀਆਂ ਰਿਕੁਆਇਰਮੈਂਟਸ ਨੇ ਆਫ ਗੋਇੰਗ ਫॉर, ਪਹਿਲੀ ਚੀਜ਼ ਤਾਂ ਇਹ ਹੈ ਕਿ ਤੁਸੀਂ ਟ੍ਰੀਟੀ ਕੰਟਰੀ ਦੇ ਸਿਟੀਜ਼ਨ ਹੋਣੇ ਚਾਹੀਦੇ ਹੋ, ਕੈਨੇਡੀਅਨ ਸਿਟੀਜ਼ਨ ਹੋਣੇ ਚਾਹੀਦੇ ਹੋ। ਇਹ ਸਪਾਊਜ਼ਸ ਦੇ ਉੱਤੇ ਲਾਗੂ ਨਹੀਂ ਹੁੰਦਾ। ਲੈਟਸ ਸੇ ਯੂਰ ਸਪਾਊਜ਼ ਇਜ਼ ਸਟਿਲ ਅ PR, ਦੈਟਸ ਆਲਰਾਈਟ, ਦੇਰ ਇਜ਼ ਨੋ ਪ੍ਰੋਬਲਮ। ਉਹ ਸਪਾਊਜ਼ ਤੁਹਾਡੇ ਨਾਲ ਕੰਪਨੀ ਕਰ ਸਕਦੀ ਹੈ ਤਾਂ ਠੀਕ ਹੈ। ਚਿਲਡਰਨ ਤੁਹਾਡੇ ਨੇ ਜਿਹੜੇ 21 ਸਾਲਾਂ ਦੀ ਏਜ ਤੱਕ ਦੇ ਕੈਨ ਗੋ ਵਿਦ ਯੂ। ਠੀਕ ਹੈ। ਦੂਜੀ ਰਿਕੁਆਇਰਮੈਂਟ ਇਹਦੇ ਵਿੱਚ ਜਿਹੜੀ ਆ ਜਾਂਦੀ ਹੈ ਉਹ ਹੈ ਇਨਵੈਸਟਮੈਂਟ ਦੀ। ਠੀਕ ਹੈ। ਇਨਵੈਸਟਮੈਂਟ ਤੁਹਾਨੂੰ ਬਹੁਤ ਸਾਰੇ ਜਿਹੜੇ ਇਹਦੇ 'ਚ ਪ੍ਰੈਕਟੀਸ਼ਨਰਸ ਨੇ ਉਹ ਗਾਈਡ ਕਰਦੇ ਕਿ ਤੁਸੀਂ ਪਹਿਲਾਂ ਇਨਵੈਸਟਮੈਂਟ ਕਰਕੇ ਅਤੇ ਫਿਰ ਅਪਲਾਈ ਕਰੋ। ਵੀ ਡੂ ਨਾਟ ਰੈਕਮੈਂਡ ਐਂਡ ਵੀ ਡੂ ਨਾਟ ਸੁਜੈਸਟ ਦੈਟ ਫॉर ਦ ਬੈਸਟ ਇੰਟਰਸਟ ਆਫ ਆਰ ਕਲਾਇੰਟਸ। ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਯੂ ਹੈਵ ਟੂ ਸ਼ੋ ਐਂਡ ਡੈਮੋਨਸਟ੍ਰੇਟ ਦੈਟ ਯੋਰ ਬਿਜ਼ਨਸ ਇਜ਼ ਔਨ ਦ ਬ੍ਰਿੰਕ ਆਫ ਬੀਇੰਗ ਐਸਟੈਬਲਿਸ਼ਡ। ਦਾ ਮਤਲਬ ਹੈ ਤੁਸੀਂ ਪੂਰੀ ਤਿਆਰੀ ਖਿੱਚੀ ਹੋਈ ਹੈ ਉਸ ਚੀਜ਼ ਦੀ, ਅਤੇ ਜਿਵੇਂ ਤੁਹਾਨੂੰ E2 ਮਿਲਦਾ ਆ ਨਾਲ ਦੀ ਨਾਲ ਤੁਸੀਂ ਬਿਜ਼ਨਸ ਸਟਾਰਟ ਕਰ ਸਕਦੇ ਹੋ। ਦੈਟ ਕੈਨ ਬੀ ਫੈਸਿਲਿਟੇਟ ਥਰੂ ਵੇਰੀਅਸ ਜਿਹੜੇ ਟੂਲਸ ਨੇ, ਜਿਵੇਂ ਐਸਕਰੋ ਅਕਾਊਂਟਸ ਨੇ ਉਹਦੇ ਨਾਲ ਲਿੰਕ ਹੋ ਕੇ, ਅਤੇ ਤੁਹਾਡੀ ਜਿਹੜੀ ਬਿਜ਼ਨਸ ਪਲਾਨ ਹੈ ਉਹ ਰੀਅਲਿਸਟਿਕ ਹੋਣੀ ਚਾਹੀਦੀ ਹੈ। ਇਨਵੈਸਟਮੈਂਟ ਅਮਾਊਂਟ ਐਜ਼ ਲਿਟਲ ਐਜ਼ $100,000 ਤੋਂ ਜਿਹੜਾ ਐਂਡ ਅਪਵਰਡਸ ਕੈਨ ਬੀ ਕੰਸੀਡਰਡ। ਇਟ ਇਜ਼ ਪੋਸੀਬਿਲਿਟੀ ਆਫ ਦੈਟ ਬੀਇੰਗ ਕੰਸੀਡਰਡ ਸਿਗਨੀਫਿਕੈਂਟ ਕੰਟਰੀਬਿਊਸ਼ਨ। ਅੱਜ ਮੇਰੇ ਕੋਲ ਸਵਾਲ ਆਉਣੇ ਸ਼ੁਰੂ ਹੋ ਗਏ ਕਿਉਂਕਿ ਆਪਣੀ ਕਮਿਊਨਿਟੀ 'ਚ ਟਰੱਕਰ ਦੋਸਤ ਬਹੁਤ ਨੇ। ਹਾਂਜੀ। ਕਿ ਸਾਡੇ ਲਈ ਕੀ ਮੌਕੇ ਨੇ। ਬਿਲਕੁਲ ਐਬਸੋਲੂਟਲੀ। ਐਂਡ ਇਹਨਾਂ ਲਈ ਮੈਂ ਇੱਕ ਹੋਰ ਗੱਲ ਦੱਸਦਾ, ਦੇਰ ਆਰ ਪ੍ਰੋਵੀਜ਼ਨਸ ਕਿ ਆਪਣਾ ਜਿਹੜਾ ਟਰੱਕਿੰਗ ਇਕੁਇਪਮੈਂਟ ਹੈ ਇਟ ਵੁੱਡ ਬੀ ਕੰਸੀਡਰਡ ਐਜ਼ ਐਨ ਇਨਵੈਸਟਮੈਂਟ ਐਂਡ ਵਿਦਾਊਟ ਪੇਇੰਗ ਐਨੀ ਡਿਊਟੀ ਔਰ ਐਨੀਥਿੰਗ ਲਾਈਕ ਦੈਟ ਔਨ ਦ ਟਰੈਕਟਰ ਟ੍ਰੇਲਰ ਯੂ ਕੈਨ ਹੈਵ ਦੈਟ go to United States and be counted into the assets of the corporation that you are going to get registered. ਟਰੱਕ ਇੱਥੇ ਖਰੀਦਣ ਦੀ ਬਜਾਏ ਉਸ ਜਾ ਕੇ ਖਰੀਦੋ। ਨਹੀਂ, ਉੱਥੇ ਜਾ ਕੇ ਵੀ ਖਰੀਦ ਸਕਦੇ ਆ, ਪਰ ਜਿਨ੍ਹਾਂ ਕੋਲ ਆਲਰੇਡੀ ਹੈ ਇੱਥੇ ਉਹ ਲਿਜਾ ਸਕਦੇ ਆ ਨਾ। ਅੱਛਾ, ਇਹ ਵੀ ਇਨਵੈਸਟਮੈਂਟ ਗਿਣੀ ਜਾਊਗੀ। ਇਨਵੈਸਟਮੈਂਟ ਗਿਣੀ ਜਾਊਗੀ, ਐਬਸੋਲੂਟਲੀ। ਵੀ ਹੈਵ ਜਸਟ ਗਾਟਨ ਦੈਟ, ਵੀ ਹੈਵ ਡਨ ਇਟ ਇਨ ਸੋ ਮੈਨੀ ਕੇਸਿਸ। ਅੱਛਾ, that's the beauty of the thing. That is how you present it. And ਜਿਹੜੇ ਸਾਡੇ affiliates ਨੇ, we are immigration specialists, right? firm. ਸਾਡੇ ਨਾਲ ਜਿਹੜੇ ਅਫੀਲੀਏਟਸ ਨੇ ਉਹ ਵਰਲਡ ਦੀ ਟੌਪ ਕਾਰਪੋਰੇਸ਼ਨ ਹੈ ਜਿਹੜੀ ਬੇਸਿਕਲੀ ਫਾਈਨੈਂਸ਼ੀਅਲ ਐਨਾਲਿਸਟ ਨੇ, ਫਾਈਨੈਂਸ਼ੀਅਲ ਐਡਵਾਈਜ਼ਰ ਨੇ, ਇਕੋਨੋਮਿਸਟ ਨੇ। ਟਰੱਕਾਂ ਵਾਲੇ ਭਾਈ ਸੋਚਦੇ ਨੇ ਕਿ ਹੁਣ ਵੀ ਤਾਂ ਅਸੀਂ ਟਰੱਕ ਚਲਾ ਕੇ US ਜਾਂਦੇ ਹਾਂ, ਫਿਰ ਅਸੀਂ ਟਰੱਕ ਚਲਾ ਕੇ ਕੈਨੇਡਾ ਆ ਜਾ ਕਰਾਂਗੇ, ਰਿਹਾ ਕਰਾਂਗੇ ਉੱਥੇ ਜਿੱਥੇ ਮਰਜ਼ੀ ਰਹਿਣ। ਦੇ ਕੈਨ ਲਿਵ ਬੋਥ ਵੇਜ਼, ਇੱਥੇ ਰਹਿ ਸਕਦੇ, ਉੱਥੇ ਵੀ ਰਹਿ ਸਕਦੇ, ਬਟ ਦੇ ਵਿਲ ਹੈਵ ਏ ਕਾਰਪੋਰੇਸ਼ਨ being operated in United States as well, doubling their income potential. See, so it makes sense. US economy है, बड़ी huge economy है. It's a huge country as compared to Canada. Many folds ने. Canadian economy है, it's okay, good economy. But ਆਪਾਂ ਇਹ ਦੇਖੀਏ ਕਿ ਜਿਹੜੀ ਸਾਰੀ ਕੈਨੇਡਾ ਦੀ ਪਾਪੂਲੇਸ਼ਨ ਤਕਰੀਬਨ 100 ਕਿਲੋਮੀਟਰਸ ਦੀ ਰੇਂਜ ਦੇ ਵਿੱਚ US ਬਾਰਡਰ ਦੇ ਨਾਲ ਨਾਲ ਹੀ ਹੈ, ਜਿਹੜੀ ਪ੍ਰਾਇਮਰੀ ਪਾਪੂਲੇਸ਼ਨ ਹੈ ਆਪਣੀ ਕੈਨੇਡਾ ਦੀ। ਘਾਟਾ ਤੁਸੀਂ ਕੈਨੇਡਾ ਨੂੰ ਘਾਟਾ ਪਾਓਗੇ
Canada, immigration is such a thing. Immigration is such a thing, it is vice versa. There are a lot of people from United States who are coming over to Canada as well for various reasons. Difficulty and, their visa processing, ਔਰ ਉਹਨਾਂ ਨੂੰ ਉਹਨਾਂ ਦੇ ਫੈਮਿਲੀ ਮੈਂਬਰਸ ਇੱਥੇ ਨੇ। ਸੋ ਇਹ ਨਹੀਂ ਹੈ ਕਿ ਇੱਕੋ ਪਾਸੇ ਇਮੀਗ੍ਰੇਸ਼ਨ ਤਾਂ ਚੱਲਦੀ ਰਹਿਣੀ। ਕਈ ਹੁਣ ਦੋਸਤ ਪੁੱਛ ਰਹੇ ਨੇ ਜੀ ਵੀ ਕੋਈ ਸਕਿਲਡ ਵਰਕਰ ਨੇ ਜਿਹੜੇ, ਉਹਨਾਂ ਲਈ ਵੀ ਕੋਈ ਮੌਕੇ ਹੈਗੇ ਜਾਣ ਦੇ? ਸਕਿਲਡ ਵਰਕਰਸ ਦਾ ਮੈਂ ਤੁਹਾਨੂੰ ਦੱਸਿਆ, ਜੇ ਤੁਸੀਂ ਕੈਨੇਡੀਅਨ ਸਿਟੀਜ਼ਨ ਔਰ TN ਵੀਜ਼ਾਸ ਨੇ, ਵਨ ਆਫ ਦਾ ਪ੍ਰਾਇਮਰੀ ਥਿੰਗਸ ਫॉर ਸਕਿਲਡ ਵਰਕਰਸ ਦੈਟ ਮਸਟ ਬੀ ਰਿਮੈਂਬਰਡ ਹੀਅਰ, ਔਰ ਜਿਹੜੀ ਚੀਜ਼ ਮੈਂ ਕਲੈਰੀਫਾਈ ਕਰਨਾ ਚਾਹੂੰਗਾ ਸਾਰੇ ਤੁਹਾਡੇ ਲਿਸਨਰਸ ਲਈ, ਕਿ ਅਸੀਂ ਪਲੇਸਮੈਂਟ ਏਜੰਸੀ ਨਹੀਂ ਹੈ। ਠੀਕ ਹੈ, ਵੀ ਆਰ ਨਾਟ ਏ ਹਿਊਮਨ ਰਿਸੋਰਸਿਸ ਫਰਮ। ਸੋ ਕਈ ਲੋਕ ਸਾਡੇ ਕੋਲ ਆ ਕੇ ਕਹਿੰਦੇ ਕੈਨ ਯੂ ਗੈਟ ਅਸ ਅ ਜੌਬ ਦੇਅਰ? ਦੈਟਸ ਨਾਟ ਵਾਟ ਵੀ ਡੂ। What we do is basically immigration processing. That is a forte. Job ਤੁਸੀਂ ਲੈਣੀ ਹੈ ਤਾਂ ਤੁਹਾਡਾ ਕੇਸ ਪ੍ਰੋਸੈਸ ਕਰਨਾ। ਬਿਲਕੁਲ ਜੀ, absolutely. We can tell you how we can process your immigration and facilitate that ਇੰਨੇ ਵਧੀਆ ਤਰੀਕੇ ਦੇ ਨਾਲ ਕਿ ਇਹ ਸਾਡਾ ਜਿਹੜਾ ਹੈ it is like every day, it's like a breeze for us. ਜਿਹੜੇ ਟਾਈਪ ਦੇ ਕੇਸਿਸ ਨੇ 30 ਸਾਲ ਹੋ ਗਏ ਸਾਨੂੰ, ਸਪੈਸ਼ਲੀ 20 ਸਾਲ ਸਾਡੇ ਜਿਹੜੇ ਨੇ ਸਪੈਸ਼ਲਾਈਜੇਸ਼ਨ ਇਨ ਬਿਜ਼ਨਸ ਇਮੀਗ੍ਰੇਸ਼ਨ ਨੇ। ਸੋ ਵੀ ਨੋ what we are talking about and what we are doing. IT ਪ੍ਰੋਫੈਸ਼ਨਲ ਵੀ ਜਾ ਰਹੇ ਆ? IT ਪ੍ਰੋਫੈਸ਼ਨਲ ਵੀ ਜਾ ਰਹੇ ਨੇ। IT ਪ੍ਰੋਫੈਸ਼ਨਲਸ ਦਾ ਸਗੋਂ ਉੱਥੇ ਬਿਜ਼ਨਸ ਸੈਟਅਪ ਕਰਨਾ ਇਟ ਵਰਕਸ ਆਊਟ ਵੈਰੀ ਇਕਨੋਮਿਕਲ, ਕਿਉਂਕਿ ਆਲ ਦੇ ਨੀਡ ਇਜ਼ ਬੇਸਿਕਲੀ ਦ ਕੰਪਿਊਟਰ ਸਿਸਟਮਸ। ਇਸ ਤੋਂ ਜ਼ਿਆਦਾ ਉਹਨਾਂ ਨੂੰ ਕੋਈ ਵੱਡਾ ਕੋਈ ਇਲੈਬੋਰੇਟ ਜਿਹੜਾ ਆ ਐਸੈਟਸ ਨਹੀਂ ਚਾਹੀਦੇ, ਕੋਈ ਹੈਵੀ ਇਨਵੈਸਟਮੈਂਟ ਨਹੀਂ ਉਹਨਾਂ ਨੂੰ ਚਾਹੀਦੀ। ਦੇਅਰ ਇਨਵੈਸਟਮੈਂਟ ਇਜ਼ ਬੇਸਿਕਲੀ ਦੇਅਰ ਇੰਟੈਲੈਕਟ, ਦ ਇੰਟੈਲੈਕਚੁਅਲ ਪ੍ਰੋਪਰਟੀ ਦੈਟ ਦੇ ਹੈਵ ਬਾਈ ਵਰਚੂ ਆਫ ਵਿਚ ਦੇ ਆਰ ਏਬਲ ਟੂ ਕ੍ਰੀਏਟ ਜਿਹੜੇ ਸੋਫਟਵੇਅਰਸ ਨੇ ਜਾਂ ਹੋਰ ਚੀਜ਼ਾਂ ਜਿਹੜੀਆਂ ਨੇ IT ਇੰਡਸਟਰੀ ਦੇ ਵਿੱਚ। And for that, you do not need a substantially huge amount of money to establish such a type of business, and which we are doing quite extensively. ਕਾਫੀ ਅਸੀਂ ਇਹ ਕੇਸਿਸ ਜਿਹੜੇ ਨੇ। ਕਿੰਨਾ ਸਕਸੈਸ ਰੇਟ ਕਿੰਨਾ ਹੁੰਦਾ ਜਿਹੜੇ ਮਤਲਬ? ਸਾਡਾ ਤਾਂ 100% ਹੈ ਸਕਸੈਸ ਰੇਟ। There was some difficulty with one individual who had just missed out mentioning certain details about his past, US ਦੇ ਪਾਸਟ ਦੇ ਬਾਰੇ ਉਹਨੇ ਕੁਝ ਮੈਂਸ਼ਨ ਨਹੀਂ ਸੀ ਕੀਤਾ, ਉਹਦੇ ਕਰਕੇ ਥੋੜ੍ਹੀ ਡਿਫਿਕਲਟੀ ਸੀ, ਉਹ ਵੀ ਕਲੀਅਰ ਕਰਾ ਲਈ ਸੀ। ਵੀ ਹੈਵ 100% ਸਕਸੈਸ ਰੇਟ। ਅਤੇ ਆਪਣਾ ਜਿਹੜੇ ਜਾ ਰਹੇ ਨੇ ਇੱਥੋਂ ਇਹ US ਦੇ ਇੱਕ ਗੱਲ ਮੈਂ ਇਹਦੇ ਨਾਲ ਲੱਗਦੀ ਤੁਹਾਨੂੰ ਇਹ ਦੱਸਦਾ 100% ਸਕਸੈਸ ਇਸ ਕਰਕੇ ਵੀ ਹੈ ਕਿਉਂਕਿ ਅਸੀਂ ਕੇਸਿਸ ਲੈਣੇ ਹੀ। ਪਹਿਲੀ ਗੱਲ ਤਾਂ ਇਹ ਹੈ ਲੋਟ ਆਫ ਪੀਪਲ ਆਸਕ ਅਸ ਵਾਈ ਡੋਂਟ ਯੂ ਚਾਰਜ ਅ ਕੰਸਲਟੇਸ਼ਨ ਫੀ? ਵੀ ਡੋਂਟ, ਬਿਕਾਜ਼ ਵੀ ਥਿੰਕ ਐਂਡ ਵੀ ਥਿੰਕ ਨਹੀਂ, ਵੀ ਆਰ ਐਕਚੁਅਲੀ ਇਨ ਸਰਵਿਸ ਟੂ ਹਿਊਮੈਨਿਟੀ। ਠੀਕ ਹੈ, ਸੋ ਪੀਪਲ ਦੈਟ ਕਮ ਟੂ ਅਸ, ਇਹ ਸਾਡਾ ਫਰਜ਼ ਬਣਦਾ ਉਹਨਾਂ ਨੂੰ ਕੰਪਲੀਟ ਇਨਫੋਰਮੇਸ਼ਨ ਪਹਿਲਾਂ ਦੇਣਾ। ਨਹੀਂ, ਇੱਦਾਂ ਤਾਂ ਤੁਹਾਡੀ ਜ਼ਿੰਮੇਵਾਰੀ ਵੀ ਹੈ। ਇਹ ਤਾਂ ਮਤਲਬ ਮੈਂ ਵੀ ਇਹ ਕਹਾਂਗਾ ਕਿ ਜਿਹੜਾ ਸਹੀ ਪ੍ਰੋਫੈਸ਼ਨਲ ਉਹ ਹੈ ਜਿਹੜਾ ਸਹੀ ਰਾਏ ਦਿੰਦਾ, ਇਹ ਨਹੀਂ ਕਿ ਕਿਸੇ ਨੂੰ ਗੁੰਮਰਾਹ ਕਰਦਾ। ਬਿਲਕੁਲ ਜੀ, ਐਬਸੋਲੂਟਲੀ। ਸਾਡੇ ਕੋਲ ਆਪਸ਼ਨਸ ਕਈ ਵਾਰੀ ਇਹ ਹੁੰਦੀਆਂ ਨੇ ਇੰਡੀਵਿਜੂਅਲ ਦੀ ਹਾਇਰ ਇਨਵੈਸਟਮੈਂਟ ਦੇ ਵਿੱਚ ਅਸੀਂ ਉਹਦੀ ਨਾ ਕਦੇ ਨਹੀਂ। ਵੈਨ ਏ ਪਰਸਨ ਕੁਆਲੀਫਾਈਜ਼ ਫॉर ਸਰਟਨ ਥਿੰਗ ਵਿਚ ਇਜ਼ ਮੋਰ ਇਕਨੋਮਿਕਲ ਫॉर ਦ ਪਰਸਨ, ਅਸੀਂ ਉਸੇ ਰਾਹ ਦੇ ਵਿੱਚ ਸੁਜੈਸਟ ਕਰਨਾ। ਸਾਡੀ ਇਨੀਸ਼ੀਅਲ ਕੰਸਲਟੇਸ਼ਨਸ ਫ੍ਰੀ ਨੇ, ਅਤੇ ਜੇ ਇਹ ਇੰਡੀਵਿਜੂਅਲ ਸੋ ਡਿਸਾਈਡਸ ਕਿ ਉਹਦੇ ਲਈ ਵਰਥ ਹੈ ਟੂ ਰਿਟੇਨ ਆਰ ਸਰਵਿਸਿਜ਼, then we would charge a fee, otherwise we don't. ਕੋਈ ਨਰਸਿੰਗ ਵਾਲਿਆਂ ਲਈ ਵੀ ਉੱਥੇ ਰਸਤੇ ਹੈਗੇ ਆ? There are all kinds of professions ਜਿਨ੍ਹਾਂ ਦੇ ਵਿੱਚ ਇੰਡੀਵਿਜੂਅਲ ਜਾ ਸਕਦੇ, ਪਰ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਅਸੀਂ ਪਲੇਸਮੈਂਟ ਏਜੰਸੀ। ਇਫ ਯੂ ਹੈਵ ਐਨ ਐਮਪਲੋਇਰ ਹੂ ਇਜ਼ ਇੰਟਰਸਟਿਡ ਤੁਹਾਨੂੰ ਹਾਇਰ ਕਰਨ। ਮੇਰੇ ਖਿਆਲ ਇਹਨੇ ਪੁੱਛਣ ਦਾ ਮਕਸਦ ਇਹ ਹੈ ਕਿ ਵੀ ਜੇ ਅਸੀਂ ਇਸ ਪ੍ਰੋਫੈਸ਼ਨ 'ਚ ਟਰਾਈ ਕਰੀਏ, ਮਿਸਾਲ ਦੇ ਤੌਰ 'ਤੇ ਅਸੀਂ ਕੈਨੇਡਾ 'ਚ ਰਹਿ ਰਹੇ ਹਾਂ, ਨਰਸਿੰਗ ਪ੍ਰੋਫੈਸ਼ਨ 'ਚ ਜਾਂ ਹੈਲਥ 'ਚ ਹੈ, ਉੱਥੇ ਅਸੀਂ ਜੋਬਸ ਟਰਾਈ ਕਰਦੇ ਹਾਂ, ਉੱਥੇ ਇਸ ਤਰ੍ਹਾਂ ਦੇ ਵਰਕਰ ਦੀ ਜ਼ਰੂਰਤ ਹੈਗੀ ਉਹਨਾਂ ਨੂੰ? ਬਿਲਕੁਲ ਹੈਗੀ ਹੈ, ਐਬਸੋਲੂਟਲੀ। ਹੈਲਥ ਪ੍ਰੋਫੈਸ਼ਨਲਸ ਦੀ ਤਾਂ ਹਰੇਕ ਕੰਟਰੀ ਦੇ ਵਿੱਚ ਜਿਹੜੀ ਹੈ ਰਿਕੁਆਇਰਮੈਂਟ ਹੈ। ਉੱਥੇ ਖਾਸ ਕਰਕੇ ਹੈਲਥ ਰਿਲੇਟਿਡ ਤਾਂ ਹੈ, ਵਨ ਆਫ ਦ ਸਟਰੀਮਸ ਹੈ। ਇੰਜੀਨੀਅਰਿੰਗ ਸਟਰੀਮ ਹੈ, ਇੱਕ ਟੀਚਿੰਗ ਇੱਕ ਸਟਰੀਮ ਹੈ, ਸਾਇੰਸ ਇੱਕ ਸਟਰੀਮ ਹੈ। ਦੀਜ਼ ਆਰ ਦ ਪ੍ਰੈਫਰਡ ਸਟਰੀਮਸ ਫॉर TN ਵੀਜ਼ਾਸ। ਪਰ ਕੀ US ਇੰਨਾ ਕਾਹਲਾ ਹੈ ਜਿਵੇਂ ਕੈਨੇਡਾ ਕਾਹਲਾ ਸੀ ਨਵੇਂ ਇਮੀਗ੍ਰੈਂਟ ਲੈਣ ਲਈ? ਜਿਹੜੇ ਪ੍ਰੋਗਰਾਮਸ ਕੋਈ ਵੀ ਕੰਟਰੀ ਦੇ, ਕਿਸੇ ਵੀ ਕੰਟਰੀ ਦੇ ਇਮੀਗ੍ਰੈਂਟਸ ਦੇ ਹੁੰਦੇ ਆ, ਉਹ ਇਸ ਤਰੀਕੇ ਦੇ ਨਾਲ ਟੇਲਰਡ ਹੁੰਦੇ ਆ ਕਿ ਜਿਹੜੀ ਵੀ ਉਹਨਾਂ ਨੂੰ ਰਿਕੁਆਇਰਮੈਂਟ ਹੈ ਉਸ ਕੰਟਰੀ ਦੀ ਉਹ ਫੁਲਫਿਲ ਹੋਵੇ। ਸੋ ਇਟ ਇਜ਼ ਨਾਟ ਏ ਕੁਐਸਚਨ ਆਫ ਕਿ ਕਾਲੇ ਨੇ, ਉਹ ਇਹ ਹੈ ਕਿ ਜਿਹੜੀ ਕੰਟਰੀ ਦੀ ਰਿਕੁਆਇਰਮੈਂਟ ਹੈ ਉਹ ਫੁਲਫਿਲ ਕਰ ਰਹੇ ਨੇ ਕਿ ਨਹੀਂ ਕਰ ਰਹੇ। ਐਬਸੋਲਿਊਟਲੀ ਕਰ ਰਹੇ 1000%। ਕਿਉਂਕਿ ਕੈਨੇਡੀਅਨ ਨੂੰ ਆਦਤ ਹੈ ਨਾ ਵੀ ਕੈਨੇਡਾ ਬਹੁਤ ਵੈਲਕਮਿੰਗ ਪਲੇਸ ਹੈ ਕਿ ਆਓ ਜੀ ਆਓ ਜੀ ਆਓ ਜੀ। ਸਾਡੀ ਸਰਕਾਰ ਤਾਂ ਇਸ ਗੱਲ ਰਹੀ ਹੈ। ਮੈਂ ਤੁਹਾਨੂੰ ਸਵਾਲ ਇਹ ਪੁੱਛਦਾ, ਜਿਹੜੀ ਸਕਿਲਡ ਵਰਕਰ ਕੈਟੇਗਰੀ ਆ ਉਹਦੇ ਵਿੱਚ ਹੁਣ ਨਿਕਲਿਆ ਜਿਹੜਾ ਰਾਈਟ ਨਾਓ ਜਿਹੜਾ ਉਹਨੇ ਇਹ CRS ਸਕੋਰ ਜਿਹੜਾ ਅਨਾਊਂਸ ਕੀਤਾ, ਤਕਰੀਬਨ 549 ਤੇ ਪਹੁੰਚ ਗਿਆ। ਉਹ ਕਿੱਥੇ ਵੈਲਕਮਿੰਗ ਪਲੇਸ ਹੈ? ਇਟ ਇਜ਼ ਲਾਈਕ ਏ ਨਾਰਮਲ ਇੰਡੀਵਿਜੂਅਲ ਹੂ ਹੋਲਡਸ ਅ ਬੈਚਲਰਸ ਡਿਗਰੀ ਤੇ ਉਹਦੀ ਜਿਹੜੀ ਸਪਾਊਸ ਕੁਆਲੀਫਾਈ ਨਹੀਂ ਹੁੰਦੇ। ਨਹੀਂ, ਉਸ ਗੱਲ ਦਾ ਤਾਂ ਸਬੂਤ ਹੈ ਆਪਣਾ ਸ਼ੋਅ ਹੀ ਹੈ ਕਿ ਸਾਨੂੰ ਇਸ ਗੱਲ ਦੇ ਉੱਤੇ ਸ਼ੋਅ ਕਰਨਾ ਪੈ ਰਿਹਾ ਕਿਉਂਕਿ ਹੁਣ ਲੋਕ ਕਹਿੰਦੇ ਜੀ ਅਸੀਂ ਹੁਣ US ਚੱਲ ਜਾਈਏ। ਰਾਈਟ ਐਬਸੋਲੂਟਲੀ। ਇਹ ਵੀ ਗੱਲ ਹੈ। ਦੂਸਰੀ ਗੱਲ ਇਹ ਵੀ ਹੈ
ਕਿ ਦੂਜੀ ਬਹੁਤ ਇਮੀਗ੍ਰੇਸ਼ਨ ਜਿਹੜੀ ਆਪਣੀ ਹੋਈ ਹੈ ਕੈਨੇਡਾ ਸਟੂਡੈਂਟ ਕੈਟਾਗਰੀ ਦੇ ਵਿੱਚ ਬਹੁਤ ਆਏ ਨੇ, ਪਰ ਐਕਚੁਅਲੀ ਜੇ ਅਸੀਂ ਦੇਖੀਏ ਉਹ ਰੀਅਲੀ ਇਮੀਗ੍ਰੇਸ਼ਨ ਨਹੀਂ ਹੈ। ਇਨਫੈਕਟ ਇਟ ਹੈਜ਼ ਗॉट ਅ ਸੈਡ ਸਟੋਰੀ ਐਸੋਸੀਏਟਿਡ ਵਿਦ ਇਟ। ਬਿਲਕੁਲ ਕੰਪਲੀਟ ਕਲਚਰ ਸੋਸਾਇਟੀ ਦੇ ਵਿੱਚ ਜਿਹੜੀਆਂ ਤਬਦੀਲੀਆਂ ਤੇ ਜਿਹੜੇ ਅਪਹੀਵਲਸ ਆਏ ਨੇ, ਇਟ ਇਜ਼ ਲਾਈਕ ਬਹੁਤ ਹਿਸਟੋਰੀਕਲ ਬਲੰਡਰ ਤਾਂ ਹੋਇਆ, ਬਹੁਤ ਵੱਡਾ ਤੇ ਇਹਨੇ ਐਡਾ ਵੱਡਾ ਡੈਮੇਜ ਕੀਤਾ ਕੈਨੇਡਾ ਨੂੰ, ਇੰਨਾ ਮਿਸ ਹੈਂਡਲਡ ਇਹ ਪ੍ਰੋਗਰਾਮ ਸੀ। ਕੈਨੇਡਾ ਨੂੰ ਐਜ਼ ਅ ਕੰਟਰੀ ਜਿਹੜਾ ਵੀ ਇਫੈਕਟ ਹੋਇਆ ਉਹ ਤਾਂ ਹੋਇਆ ਹੀ ਹੈ, ਪਰ ਇਹਦੇ ਨਾਲ ਆਪਣੀ ਕਮਿਊਨਿਟੀ ਨੂੰ, ਬਿਲਕੁਲ ਜਿਹੜੇ ਆਪਣੇ ਬੱਚੇ ਨੇ ਉਹਨਾਂ ਨੂੰ, ਆਈ ਥਿੰਕ ਦੈਟ ਸਾਡੀ ਜਿਹੜੀ ਮੋਰਲ ਰਿਸਪੋਂਸਿਬਿਲਿਟੀ, ਐਥੀਕਲ ਰਿਸਪੋਂਸਿਬਿਲਿਟੀ ਇਹ ਹੈ ਐਜ਼ ਅ ਕਮਿਊਨਿਟੀ ਟੂ ਰੈਕਗਨਾਈਜ਼ ਦਿਸ ਐਂਡ ਜਿਹੜੇ ਐਜੂਕੇਟ ਕਰੀਏ। ਅਸੀਂ ਪਿੱਛੇ ਵੀ ਬੱਚੇ, ਛੋਟੇ ਬੱਚੇ ਜਿਹੜੇ ਨੇ 12ਵੀਂ ਪਾਸ ਕਰਕੇ ਤੁਸੀਂ ਉਹਨਾਂ ਨੂੰ ਜਿਹੜੇ ਆ ਯੂ ਸੈਂਡ ਦੈਮ ਓਵਰ, ਕਈ ਪੇਰੈਂਟਸ ਨੇ ਲੋਨ ਚੱਕੇ ਹੁੰਦੇ ਆ, ਹੋਰ ਚੀਜ਼ਾਂ ਨੇ, ਇੱਥੇ ਆ ਕੇ ਡਿਫੀਕਲਟੀਜ਼ ਹੁੰਦੀਆਂ ਨੇ, ਇਕਨੋਮਿਕਲ ਉਹਨਾਂ ਨੂੰ ਹੋਰ ਸੋਸ਼ਲ ਡਿਫੀਕਲਟੀਜ਼ ਹੁੰਦੀਆਂ ਨੇ। ਸੋ ਦੈਟ ਹੈਜ਼ ਬੀਨ ਅ ਵੈਰੀ ਸੈਡ ਸਟੋਰੀ। ਅਤੇ ਮੈਂ ਦੇਖੀ ਜਾ ਰਿਹਾ ਸਵਾਲ ਤੇ ਆਈ ਜਾ ਰਹੇ ਨੇ, ਪਰ ਆਪਾਂ ਹੁਣ ਸਾਰੇ ਸਵਾਲ ਇਸ ਸੈਗਮੈਂਟ 'ਚ ਨਹੀਂ ਲੈ ਸਕਦੇ, ਅਤੇ ਉਹਦੇ ਵਾਸਤੇ ਹੈ ਕਿ ਤੁਹਾਡੀ ਕੰਪਨੀ ਨੂੰ ਕੰਟੈਕਟ ਕਰ ਸਕਦੇ ਨੇ, ਜਿਨ੍ਹਾਂ ਦੇ ਵੀ ਦੋਸਤਾਂ ਦੇ। ਪਲੀਜ਼ ਸਾਨੂੰ ਕੰਟੈਕਟ ਤੁਸੀਂ ਕਰ ਸਕਦੇ ਹੋ। ਤੁਹਾਨੂੰ ਜੀ ਆਇਆਂ ਨੂੰ। ਸਾਡਾ ਆਫਿਸ ਹੈਗਾ ਜਿਹੜਾ ਹੇਅਰ ontario ਐਂਡ ਟ੍ਰੇਡਰਸ ਬੁਲੇਵਾਰਡ ਦੇ ਉੱਤੇ 160 ਟ੍ਰੇਡਰਸ ਬੁਲੇਵਾਰਡ ਈਸਟ। ਕਮ ਡਾਊਨ। ਕੰਸਲਟੇਸ਼ਨ ਸਾਡੀ ਬਿਲਕੁਲ ਫ੍ਰੀ ਹੈ, ਜਸਟ ਕਮ ਇਨ, ਇਟਸ ਜਸਟ ਲਾਈਕ ਅ ਫੈਮਿਲੀ। ਬਾਕੀ ਮੇਰੇ ਖਿਆਲ ਗੂਗਲ ਕਰਕੇ ਤੁਹਾਡੀ ਵੈਬਸਾਈਟ 'ਤੇ ਜਾ ਤੁਹਾਡੇ ਕੰਟੈਕਟ ਇਨਫੋਰਮੇਸ਼ਨ ਨੰਬਰ ਲੈ ਸਕਦੇ ਨੇ। ਬਿਲਕੁਲ ਜੀ, ਬਿਲਕੁਲ। ਅਤੇ ਸਾਡਾ ਉੱਦਾਂ ਵੀ ਨੰਬਰ ਮੈਂ ਦੇ ਦਿੰਦਾ 289 232 2700।